वाहिगुरु जी का खालसा, वाहिगुरु जी की फतेह। नवी सवेर दा नवा सुनेहा। चढ़दी कला च रहिए जी, कायम रहिए, खुश रहिए, अपने आप नूं उत्साह विच रखिए, अपना उत्साह मरन ना दीए। नवा नवा सिखदे रहना, समझदे रहना ते नित कुछ ना कुछ नवा करन दा यतन करना। अज आपां गलबात करते हैं, वीडियो सुनते हुंदे आ ते नूं लाइक और शेयर करिया करो ता जो बाकियां तक भी पहुँच सके। पिछले दिन ही साढ़े इत्थे मंथली प्रोग्राम सी, उस विच भी मैं जिक्र कीता सी कि सरदार मेजर सिंह सी साढ़े इत्थे समराले दे आए, कहिंदे जी असीं आ नहीं सकना। मैं ख्याल जी क्यों, मंथली प्रोग्राम ते सानू छुट्टी दे दिओ, कादे लई? कहिंदे घूमण जा रहे हां, जयपुर चले। बेटा उन्हां दा कैनेडा तों आया, नवीं गड्डी भी विखाई, मैं गड्डी चलाई भी, आ गड्डी नवीं लई है जी। चलो जिहड़े परिवार प्यार करदे हुंदे ने उन्हां नूं हुंदा भी जदों असीं कोई चीज़ खरीदीए उहदा मकसद इह नहीं कि इन्हां ने चरण पाते है ते गड्डी हुण ठीक चलेगी। उहदा मतलब है भी असी खुशी सांझी करिए, विखाइए भी असी आज ही गड्डी लई है, भाई साहब असी घर बनाया। उहदा मतलब ये हुंदा कोई नवा ट्रैक्टर लैके आउंदा है, आ नवा लिया जी, ऐतकी मेहनत करके कढ़ाया। जिवें असी किसे नाल खुशी सांझी करते हैं, चा नाल किसे नूं विखाउने आ, असी भी विखाउने आ। हुण कई वारी कोई संगत दे बंदे आउंदे ने जिहड़े साडे बहुत क्लोज ने, उहनां नूं मैं कहूँगा जाओ बई इहनां नूं जरा पूरा राउंड लवा के लिया, आ जी नवा क्लॉक टावर बनया इस साल, आ एक नवा फुहारा बनया है, आ जी साढ़े नवी चीज़ बनाई है इस साल, असी ऐतकी जी असी डायरी फार्म बना रहे हैं, डेयरी फार्म बन रहा। सो सानू भी चाह हुंदा भी जो कुछ नवा बनता असी किसी नूं विखाइए। कई बारी मैं खुद नाल जाके विखाया भी आ जी इदा बन रहा, जिहड़े साढ़े बहुत क्लोज ने परिवार जदों मैनू मिलन आउंदे ने तां जदों मैं जाना वह भी मैनू कई सब कुछ आ जी ऐतकी, इतों तक कई भैणां तां मेरे नाल इन्ना प्यार है भी आ जी असी कप भी नवें खरीदे आ जी, आ वेखियो जरा असी बड़े उत्थे गए सी, बड़े वधिया लगे। मतलब एक इहदे नाल इह नहीं हुंदा कि तुहाडी गड्डी हुण एक्सीडेंट नहीं होनी कि मेरे उहदे विच चरण पै गए आ, उहदा मकसद हुंदा कि एक भाई साहब नाल असी दिल की गल करिए, सांझ पाईए, असी खुशी नूं वधाईए। तो सानू भी खुशी हुंदी है जदों साडा कोई प्यारा, साडा सुनने वाला, साडा फ्रेंड, साडा दोस्त, साडा कोई अपना अगे वधदा है, तरक्की करदा है, तो मैनू भी वेख के खुशी हुंदी भी इहने गड्डी नवी लई है, इहदा बेटा बाहर गया है, इहदी बेटी का वीजा लग गया है, हुण इह बाहर चले ने, आ इन्हां ने ट्रैक्टर नवा लिया है, इन्हां दा घर नवां बणिया है। वेख वेख के आपां नूं भी चाह चढ़दा, खुशी वंडिया ते वधदी है, दुख वंडिया ते घटदा, इहदा मकसद इह हुंदा। ओ मेरे कोल आए गड्डी नवीं लई है, सरदार मेजर सिंह होणा दी गल करदा सी, बेटा बाहरों आया है, गड्डी नवीं लई है, वेखियो मैं चला के भी वेखी। चलो असी चले हैं जी हुण जयपुर, उस तो बाद असी जाना है, पहला दुबई जा के आए। मैं कहा जी उधर जैसलमेर बहुत वधिया, कहिंदे उत्थे फिर सही घूम के आवांगे। घूम रहे ने, आनंद ले रहे ने, जिंदगी नूं इंजॉय कर रहे ने। पुछ लो जाके भी कि पहला भी घूमते सी? नहीं, पहला भी तुसी दुबई घूम के आए हो? नहीं, हुण अगले साल तो कैनेडा कूंडा जां उधर भी घूमिया करनगे, जाया करनगे, है ना। कारण इहदा की बनिया? एजुकेशन, पढ़ाई। जिन्ना जिन्ना दे बच्चियां ने दिमाग एजुकेट किया ना अपने आप नूं, इनू ट्रेंड किया, इनू ट्रेंड, एजुकेशन का मतलब है ट्रेंड करना। तुसीं ना डॉगी नू एजुकेट करते हैं, तुसीं हौली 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 ट्रेंड हो जाता, फिर ब्रेन नू ट्रेंड किया इन्होंने। कई ने नहीं किया, कई ने कर लिया, पढ़ाई की, मेहनत की, कैनेडा अपड़े उत्थे जा के भी फिर दिन रात एक किया, ठंड के विच भी काम ते जाना, बरसातों विच भी काम ते जाना, दो दो जॉबां करनियां बच्चियां ने, बेटियां ने चाहे बेटे ने, लंबे लंबे सफ़र करके इन्होंने जॉबां करन जाना, फिर हौली हौली पी आर लई, फिर अपने माँ प्यो वास्ते वीजे
ਲਵਾਉਣ ਲਈ ਯਤਨ ਕੀਤਾ, ਮਾੜਾ ਮੋਟਾ ਕਿਤੇ ਸਾਡੀ ਗੱਲ ਹੋਵੇ। ਬੱਚੇ ਬੱਚਿਆਂ ਦੇ ਕਰਕੇ ਮਾਂ ਪਿਓ ਦੇ ਵੀਜ਼ੇ ਮਿਲੇ, ਕਿੱਡਾ ਮਾਣ ਨਾਲ ਕਹਿੰਦੇ ਸਾਡਾ ਪੁੱਤ ਕੈਨੇਡਾ 'ਚ ਹੈ, ਸਾਡੀ ਧੀ ਕੈਨੇਡਾ 'ਚ ਹੈ। ਫਿਰ ਮਾਂ ਪਿਓ ਇੱਕ ਦਿਨ ਜਹਾਜ਼ ਚੜ੍ਹੇ, ਪੁੱਛ ਕੇ ਵੇਖੋ ਉਹਨਾਂ ਬੱਚਿਆਂ ਨੂੰ, ਜਦੋਂ ਉਹਨਾਂ ਦੇ ਪੇਰੈਂਟਸ ਕਹਿੰਦੇ ਨੇ ਵੀ ਅਸੀਂ ਹੁਣ ਫਲਾਈਟ ਲੈਣ ਲੱਗੇ ਹਾਂ, ਅੰਦਰ ਵੜ ਗਏ ਹਾਂ, ਪਹੁੰਚ ਚੱਲੇ ਹਾਂ, ਜਹਾਜ਼ 'ਚ ਬੈਠ ਗਏ ਹਾਂ, ਉਹਨਾਂ ਨੂੰ ਕਿੰਨਾ ਚਾਅ ਚੜ੍ਹਦਾ ਜਦੋਂ ਏਅਰਪੋਰਟ 'ਤੇ ਮਾਂ ਨੂੰ ਲੈਣ ਆਉਂਦੇ ਨੇ, ਪਿਓ ਨੂੰ ਲੈਣ ਆਉਂਦੇ ਨੇ, ਫਿਰ ਘੁਮਾਉਂਦੇ ਨੇ, ਡੈਡੀ ਮੈਂ ਗੱਡੀ ਲਈ ਹੈ, ਆਹ ਮੈਂ ਘਰ ਲਿਆ, ਕਿੰਨਾ ਚਾਅ ਉਹਨਾਂ ਨੂੰ ਚੜ੍ਹਦਾ। ਅਤੇ ਮਾਂ ਪਿਓ ਵੀ ਵੇਖੋ ਰਾਜ ਕਰਦੇ ਨੇ, ਖੁਸ਼ ਨੇ, ਬੱਚਿਆਂ ਨੂੰ ਖੁਸ਼ ਵੇਖ ਕੇ ਮਾਂ ਪਿਓ ਤਾਂ ਵੈਸੇ ਹੀ ਖੁਸ਼ ਨੇ। ਬੱਚੇ ਨਾ ਵੀ ਪੈਸਾ ਦੇਣ, ਮਾਂ ਪਿਓ ਕਹਿੰਦੇ ਸਾਨੂੰ ਤਾਂ ਲੋੜ ਹੀ ਨਹੀਂ, ਸਾਡਾ ਗੁਜ਼ਾਰਾ ਚੱਲਦਾ, ਤੂੰ ਆਪਣਾ ਵੇਖ। ਇਹ ਸਾਰਾ ਕੁਛ ਕਿਵੇਂ ਹੋਇਆ? ਐਜੂਕੇਸ਼ਨ ਕਰਕੇ। ਪਿਛਲਿਆਂ ਸਾਲਾਂ ਵਿੱਚ ਲਗਾਤਾਰ 10 ਸਾਲ, 15 ਸਾਲ, 20 ਸਾਲ ਤੋਂ 30, 40 ਸਾਲ, 50 ਸਾਲ ਪਿੱਛੇ ਚਲੇ ਜਾਓ, ਜੋ ਵੀ ਤਰੱਕੀ ਕਰ ਰਿਹਾ ਐਜੂਕੇਸ਼ਨ, ਪੜ੍ਹਾਈ, ਪੜ੍ਹਾਈ, ਪੜ੍ਹਾਈ। ਇਸੇ ਕਰਕੇ ਮੈਂ ਕਈ ਵਾਰੀ ਕਿਹਾ ਸਾਡਾ ਸਕੂਲ ਹੋਵੇ, ਇਹਦੇ ਲਈ ਫੰਡ ਦੇਵੇ ਸਰਕਾਰ, ਅਸੀਂ 2 ਕਮਰੇ ਪਾਉਣੇ ਨੇ, ਫੰਡ ਦੇਵੇ। ਅਸੀਂ ਜੀ ਫਰਨੀਚਰ ਲਿਆਉਣਾ, ਸਾਨੂੰ ਫੰਡ ਦਿਓ। ਅਸੀਂ ਜੀ ਵਾਟਰ ਕੂਲਰ ਲਵਾਉਣਾ, ਸਾਨੂੰ ਫੰਡ ਦਿਓ। ਅਸੀਂ ਮੰਗਦੇ ਹਾਂ, ਅਤੇ ਜਦੋਂ ਅਸੀਂ ਗੁਰਦੁਆਰਾ ਬਣਾਉਂਦੇ ਹਾਂ 2 ਕਰੋੜ ਦਾ, ਉਹ ਤਾਂ ਪਿੰਡ 'ਚੋਂ ਇਕੱਠਾ ਕਰ ਲੈਂਦੇ, ਸਰਕਾਰ ਤੋਂ ਕੋਈ ਫੰਡ ਨਹੀਂ ਮੰਗਦੇ। ਇੱਥੋਂ ਤੱਕ ਵੀ ਸਰਕਾਰ ਕਵੇ ਗੁਰਦੁਆਰੇ ਨੂੰ ਫੰਡ ਦੇਣਾ, ਅਸੀਂ ਕਹਿੰਦੇ ਸਾਨੂੰ ਨਹੀਂ ਲੋੜ, ਅਸੀਂ ਆਪੇ ਬਣਾ ਲਾਂਗੇ, ਸਾਡੇ ਗੁਰੂ ਦਾ ਘਰ ਹੈ। ਅਤੇ ਵਧੀਆ ਗੱਲ ਸੀ, ਅਤੇ ਕਿਉਂ ਨਹੀਂ ਸਕੂਲ ਵੀ ਅਸੀਂ ਕਹਿ ਦਿੰਦੇ ਵੀ ਅਸੀਂ ਜੇ ਕਮਰਾ ਪਾਉਣਾ, ਕਿਹੜੀ ਗੱਲ ਹੈ, ਸਾਰੇ ਪਿੰਡ ਨੂੰ ਕਮਰਾ ਕੀ ਲੱਗਦਾ? ਮੰਨ ਲਓ ਇੱਕ ਕਮਰੇ 'ਤੇ 1 ਲੱਖ ਰੁਪਈਆ ਲੱਗਦਾ, ਇੱਕ ਪਿੰਡ ਵਾਸਤੇ 1 ਲੱਖ ਰੁਪਈਆ ਇਕੱਠਾ ਕਰਨਾ ਕੀ ਔਖਾ ਹੈ? ਜਿਸ ਪਿੰਡ ਦੇ ਵਿੱਚ 200 ਘਰ ਹੈ ਅਤੇ 500-500 ਰੁਪਈਆ ਇਕੱਠਾ ਕਰਨਗੇ ਤਾਂ ਕਮਰਾ ਪੈ ਜਾਣਾ, 6 ਮਹੀਨਿਆਂ ਬਾਅਦ ਫਿਰ 1000-1000 ਰੁਪਈਆ ਇਕੱਠਾ ਕਰਨਗੇ, ਵੱਡੀ ਸਾਰੀ ਟੈਂਕੀ ਬਣਾ ਲੈਣ ਭਾਵੇਂ, 50-50 ਰੁਪਈਏ ਇਕੱਠੇ ਕਰਨਗੇ, ਵਾਟਰ ਕੂਲਰ 2 ਲਵਾ ਲਓ ਭਾਵੇਂ, ਏਡੇ ਏਡੇ ਪਿੰਡ ਨੇ, ਪਰ ਸਕੂਲਾਂ 'ਤੇ ਪੈਸਾ ਨਹੀਂ ਖਰਚਦੇ, ਗੁਰਦੁਆਰਿਆਂ 'ਤੇ ਖਰਚਦੇ ਆ, ਧਰਮ ਸਥਾਨਾਂ 'ਤੇ ਖਰਚਦੇ ਆ, ਉੱਥੇ ਅਸੀਂ ਜ਼ਿਆਦਾ ਪੈਸਾ ਖਰਚਾਂਗੇ। ਹੁਣ ਚਾਹੀਦਾ ਕੀ ਹੈ ਸਾਨੂੰ? ਕਿ ਅਸੀਂ ਐਜੂਕੇਟਡ ਹੋਈਏ, ਐਜੂਕੇਸ਼ਨ ਪ੍ਰਾਪਤ ਕਰੀਏ। ਪੜ੍ਹਾਈ ਨਾਲ ਲੋਕਾਂ ਨੇ ਬਹੁਤ ਤਰੱਕੀ ਕੀਤੀ ਹੈ, ਜਿੰਨੇ ਬੱਚੇ ਸੀ ਵਿਚਾਰਾਂ ਕਰਕੇ ਅੱਗੇ ਗਏ ਹੈ, ਸਾਡੇ ਬੰਦੇ ਅਜੇ ਵੀ ਉੱਥੇ ਖੜ੍ਹੇ ਆ, ਵੱਢ ਦਈਏ, ਮਾਰ ਦਈਏ, ਚਾਹੇ ਉੱਧਰਲੇ ਪਾਸੇ ਹਿੰਦੂਆਂ ਵਾਲੇ ਪਾਸੇ ਹੋਣ, ਚਾਹੇ ਸਿੱਖਾਂ ਵਾਲੇ ਪਾਸੇ, ਜਿਹੜੇ ਗਰਮ ਖਿਆਲੀ ਨੇ ਉਹਨਾਂ ਨੇ ਸਟੇਟਮੈਂਟਾਂ ਗਰਮ ਗਰਮ ਦੇਣੀਆਂ ਨੇ ਲੋਕਾਂ ਨੂੰ, ਗਰਮ ਕਰ ਦੇਣਾ, ਅੱਗ ਲੱਗ ਜਾਂਦੀ ਹੈ, ਗਰਮ ਹੋਣ ਤੋਂ ਬਾਅਦ ਅੱਗ ਹੀ ਲੱਗਦੀ ਹੈ, ਉਹ ਅੱਗਾਂ ਲੱਗ ਕੇ ਫਿਰ ਨੁਕਸਾਨ ਜਿਹੜਾ ਹੁੰਦਾ, ਘਾਣ ਜਿਹੜਾ ਹੁੰਦਾ ਜੋ ਹੋ ਰਿਹਾ। ਅਤੇ ਪਿਛਲੇ 50 ਸਾਲਾਂ ਵਿੱਚ ਤੁਸੀਂ ਇਕੱਲੇ ਬਹਿ ਕੇ ਕਦੇ ਸੋਚਿਓ ਯਾਰ ਕਿਹੜੇ ਕਿਹੜੇ ਬੰਦਿਆਂ ਦੀ ਤਰੱਕੀ ਹੋ ਗਈ, ਕਿਹੜੇ ਕਿਹੜੇ ਬੰਦੇ ਸੈਟਲ ਹੋ ਗਏ, ਸਭ ਜਿਹੜੇ ਪੜ੍ਹ ਲਿਖ ਗਏ, ਕਿਸੇ ਨੂੰ ਸਰਕਾਰੀ ਨੌਕਰੀ ਮਿਲ ਗਈ, ਅੱਜ 50,000 ਰੁਪਈਆ, 60,000 ਰੁਪਈਆ ਘਰ ਤਨਖਾਹ ਹਰ ਮਹੀਨੇ ਚੜ੍ਹੇ ਮਹੀਨੇ ਆਉਂਦੀ ਹੈ, ਪਤੀ ਪਤਨੀ ਜੋਬ ਵਾਲੇ ਸਰਕਾਰੀ ਨੌਕਰੀ ਕਰਦੇ ਨੇ, 1-1.5 ਲੱਖ ਰੁਪਈਆ ਘਰੇ ਆਉਂਦਾ, ਕਿਸੇ ਦਾ ਬੱਚਾ ਕੈਨੇਡਾ ਨਿਕਲ ਗਿਆ, ਕੋਈ ਆਸਟ੍ਰੇਲੀਆ ਨਿਕਲ ਗਿਆ, ਵੇਖੋ ਯਾਰ ਸਾਰੇ ਸੈਟਲ, ਸਾਰੇ ਰਜਵੀਂ ਰੋਟੀ ਖਾਂਦੇ ਨੇ, ਕੋਈ ਫਰਕ ਨਹੀਂ ਪੈਂਦਾ, ਡੈਡੀ 50,000, ਮੈਂ ਮਹੀਨੇ ਦਾ ਘੱਲਦਿਆਂ ਗੁਰੂ, ਉਹ ਮਹੀਨੇ ਦਾ ਘੱਲ ਦਿੰਦਾ 50,000, ਕੋਈ ਫਰਕ ਨਹੀਂ, 1,00,000 ਘੱਲਦੇ ਨੇ। ਇੱਥੋਂ ਤੱਕ ਵੀ ਬੱਚੇ ਹੈਗੇ ਕਿ 3-3 ਲੱਖ ਰੁਪਇਆ ਵੀ ਮਹੀਨੇ ਦਾ ਮਾਂ ਪਿਓ ਨੂੰ ਭੇਜ ਦਿੰਦੇ, ਜਿਹੜੇ ਅਮੈਰੀਕਾ ਗਏ, ਟਰੱਕ ਚਲਾਉਂਦੇ ਨੇ, ਹਾਰਡ ਵਰਕ ਕਰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਤਰੱਕੀ ਐਜੂਕੇਸ਼ਨ ਨਾਲ ਹੋ ਰਹੀ ਹੈ। ਆਲੇ ਦੁਆਲੇ ਵੇਖੋ, ਪਰਿਵਾਰ ਸੌਖੇ ਨੇ, ਘੁੰਮਦੇ ਨੇ, ਆਨੰਦ ਲੈਂਦੇ ਨੇ। ਅਸੀਂ ਕਿਹੜੇ ਯੁੱਗ 'ਚ ਜੀ ਰਹੇ ਹਾਂ? ਕਦੋਂ ਸਾਨੂੰ ਇਹ ਸਮਝ ਆਏਗੀ, ਕਦੋਂ ਅਸੀਂ ਇਹ ਸਮਝਾਂਗੇ ਕਿ ਦਿਮਾਗ ਵਰਤਣ ਦੀ ਲੋੜ ਹੈ, ਵਿਚਾਰਾਂ ਦੀ ਲੋੜ ਹੈ? ਅੱਜ ਦੇ ਸਮੇਂ ਦੇ ਵਿੱਚ ਤੱਤੇ 'ਤੇ ਅਸੀਂ ਪਹਿਲਾਂ ਹੀ ਬਹੁਤ ਹਾਂ, ਮੈਂ ਉਹ ਦਿਨ ਵੀ ਦਿਮਾਗ 'ਚ ਗੱਲ ਕਰਦਾ ਸੀ ਕਿ ਜਿਹੜੇ ਬੰਬ ਹੁੰਦੇ ਨੇ ਨਾ, ਉਹਨਾਂ ਤੋਂ ਅੱਗ ਦੂਰ ਰੱਖਣੀ ਚਾਹੀਦੀ ਹੈ, ਬਾਰੂਦ ਤੋਂ ਅੱਗ ਦੂਰ ਰੱਖਣੀ ਚਾਹੀਦੀ ਹੈ, ਮਾੜਾ ਜਿਹਾ ਨੇੜੇ ਕਰੋਗੇ ਜਲ ਜਾਵਾਂਗੇ, ਸੜ ਜਾਵਾਂਗੇ। ਇਸ ਕਰਕੇ ਆਪਣੇ ਆਪ ਨੂੰ ਸਾਨੂੰ ਐਜੂਕੇਟ ਕਰਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਓ, ਚਾਹੇ ਜ਼ਮੀਨਾਂ ਵੇਚ ਕੇ ਪੜ੍ਹਾਓ, ਅੱਜ ਪੜ੍ਹਾਈ ਦਾ ਸਮਾਂ, ਵਿਚਾਰਾਂ ਦਾ ਸਮਾਂ, ਖੁਦ ਵੀ ਸੌਖੇ ਰਹੋਗੇ, ਤੁਹਾਡੇ ਬੱਚੇ ਸੌਖੇ ਰਹਿਣਗੇ, ਤੁਸੀਂ ਆਪੇ ਸੌਖੇ ਹੋ, ਬੱਚੇ ਖੁਸ਼ ਨੇ, ਸੈਟਲ ਨੇ, ਤੁਸੀਂ ਆਪੇ ਖੁਸ਼ ਹੋ ਜਾਣ। ਇਹੋ ਜਿਹੇ ਚੱਕਰਾਂ 'ਚ ਨਾ ਪਿਓ ਕਿ ਬਰਬਾਦ ਹੋ ਜਾਈਏ। ਵੇਖੋ ਉਹਨਾਂ ਵੱਲ ਜਿਹੜੇ ਜਿਹੜੇ ਸੈਟਲ ਹੋਏ ਨੇ,
तरक्कियां कर रहे, पढ़ाई करनी है, मेहनत करनी है, खुश रहना, चढ़दी कला च रहना, राजी रहना। नवी सवेर दे नवे सुनेहे चाज नहीं कायम रहो, वीडियो लाइक और शेयर करया करो ता जो अगे जांदी रहे, होर भी वीर परा लाहा लेंदे रहन। कायम रहिए। वाहिगुरु जी का खालसा, वाहिगुरु जी की फतह।